पंजाब सरकार जब सत्ता में आई थी तब उन्होंने कहा था कि किसी भी तरह का जमीन पर कब्जा नहीं किया जाएगा, इसके लिए सरकार वचनबद्ध थी। लेकिन एक स्कूल का वाक्य सामने आया है जिसमें कुछ अज्ञात व्यक्तियों की ओर से स्कूल की जमीन पर कब्जा करने की कोशिश की गई है। वहीं कब्जा करने आए व्यक्तियों के पास हथियार भी मौजूद थे। स्कूल प्रशासन के डायरेक्टर गुरविंदर सिंह संधू ने कहा कि वे बीते 2004 से 2005 तक स्कूल की शुरुआत कर चुके थे और उनके द्वारा लोगों से जमीन खरीदी गई थी, लेकिन कुछ व्यक्तियों की ओर से इस पर कब्जा करने की कोशिश की जा रही है और पुलिस प्रशासन भी उनको पकड़ने में नाकाम साबित हो रही है। उन्होंने कहा कि बीती 12 नवंबर को कुछ अज्ञात व्यक्तियों की ओर से स्कूल की जमीन पर कब्जा किया गया था और उस समय बहुत से व्यक्ति मजबूर हैं, यहां तक कि उनके द्वारा इलाके के डीसी तथा कुछ कमिश्नर पर भी पत्र लिखा गया है, लेकिन अभी तक कोई भी कार्रवाई नहीं की गई है। मेरा नाम गुलविंदर सिंह संधू। मैटर यह है कि असी 2004 तो स्कूल बनाना शुरू किया, 2005 तो यह स्कूल चल पाया। 8 तरीक निशान सिंह वगैरह आए, इन्होंने आके मेरे स्टाफ ने धमकाया भी तुहाडे बच्चे नहीं इत्थे ही खेडण देंगे ते तुसीं इह जमीन छड्ड दिओ, इह जमीन साडी है। असीं उन्हां नूं कहा कि तुसीं जाके जिहड़े असली मालक आ जां जिन्हां ने सानूं दित्ती उन्हां नाल गल्लबात करो, जे तुसीं जमीन दा कोई तुहाडा है डिस्प्यूट, स्कूल नाल तुहाडा कोई डिस्प्यूट नहीं है। पर उन्हां ने क्योंकि उह गुंडा अंसर हैगे, जमीन अपने नाँ ते करा के जाली करा के ते उह कम्म करदे, उन्हां ने 12-11 नूं आ के 1:30 बजे 40-50 ਬੰਦਿਆਂ ਦੇ ਨਾਲ ਆ ਕੇ ਅਤੇ ਸਾਡਾ ਸਾਰਾ ਸਕੂਲ ਦੀ ਗਰਾਊਂਡ, ਟਰੈਕਟਰ, ਇੱਕ ਸਵਿਫਟ ਡਿਜ਼ਾਇਰ ਕਾਰ ਨਾਲ ਟਰਾਲੀ ਸੀ, ਨਾਲੇ 40-50 ਬੰਦੇ ਆਏ। ਇਹ ਨਿਸ਼ਾਨ ਸਿੰਘ ਦੇ ਹੱਥ 'ਚ ਬੰਦੂਕ, ਉਸ ਤੋਂ ਇਲਾਵਾ ਨਵਾਬ ਸਿੰਘ ਦੇ ਹੱਥ 'ਚ ਬੰਦੂਕ, ਉਸ ਤੋਂ ਹਰਮਨ ਸਿੰਘ ਦੇ ਹੱਥ 'ਚ ਬੰਦੂਕ, ਉਸ ਤੋਂ ਇਲਾਵਾ ਇੱਕ ਨਿਸ਼ਾਨ ਸਿੰਘ ਹੈ ਜੋ ਕਿ ਸੰਗਤਪੁਰ ਦਾ ਹੈ, ਉਹਦੇ ਕੋਲ ਬੰਦੂਕ ਸੀ, ਇੱਕ ਬੰਦੂਕ ਹੋਰ ਸੀ। ਇਹ 4 ਬੰਦੂਕਾਂ ਲੈ ਕੇ ਅਤੇ ਬਾਕੀ ਆ ਕੇ ਉਹਨਾਂ ਨੇ ਆ ਕੇ ਸਾਡੀ ਗਰਾਊਂਡ ਢਾਉਣੀ ਸ਼ੁਰੂ ਕਰਤੀ। ਇਹਦੇ 'ਚ ਮੈਂ ਖਾਸ ਤੁਹਾਨੂੰ ਇਹ ਦੱਸਣਾ ਚਾਹੀਦਾ ਕਿ ਸੀਨੀਅਰ ਸੁਪਰੀਡੈਂਟ ਪੁਲਿਸ ਨੂੰ ਅਸੀਂ 8 ਤਰੀਕ ਤੋਂ ਲੈ ਕੇ ਆ 13 ਤਰੀਕ ਨੂੰ ਅਸੀਂ ਦਰਖਾਸਤ ਦਿੱਤੀ ਅਤੇ DC ਸਾਹਿਬ ਨੂੰ ਅਸੀਂ ਸੇਮ ਦਿਨ ਦਿੱਤੀ ਜਿਹੜੀ ਉਹਨਾਂ ਨੇ ਮਾਰਕ ਕੀਤੀ। DC DS ਸਾਰਾ ਕੁਝ ਕਰ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਾਣਦੇ ਹੈਗੇ ਹਾਂ, ਉਹ ਕਹਿ ਦਿੰਦੇ ਜੀ ਸਾਡੇ 'ਤੇ ਪੋਲੀਟੀਕਲ ਪ੍ਰੈਸ਼ਰ ਹੈਗਾ, ਅਸੀਂ ਕੁਝ ਕਰ ਨਹੀਂ ਸਕਦੇ। ਮੈਂ DC ਸਾਹਿਬ ਦੇ ਕੋਲ ਵੀ ਗਿਆ, ਮੈਂ ਸਾਰੇ ਕਾਗਜ਼ ਵੀ ਪ੍ਰੂਵ ਕਰ ਦਿੱਤੇ ਹੋਏ ਆ। ਅੱਜ ਪੂਰੇ 2 ਮਹੀਨੇ ਬੀਤਣ ਤੋਂ ਬਾਅਦ ਹਾਈਕੋਰਟ 'ਚ ਵੀ ਅਸੀਂ ਕੇਸ ਲੈ ਕੇ ਗਿਆ, SHO ਅਸੀਂ ਸੋਸ਼ਲ ਵਰਕਰ ਹੈਗੇ ਹਾਂ ਜੀ, ਇਸ ਕਰਕੇ ਅਸੀਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦੇ, ਅਸੀਂ ਸਿਰਫ ਸੇਵਾ ਕਰਨ ਆਏ ਹੋਏ ਹਾਂ। ਇਹ ਪੁਲਿਸ ਮਹਿਕਮੇ ਤੋਂ ਪੁੱਛੋ ਵੀ ਉਹਨਾਂ ਨੂੰ ਕੌਣ ਪ੍ਰੈਸ਼ਰਾਈਜ਼ ਕਰ ਰਿਹਾ, ਉਹਦਾ ਜਵਾਬ ਉਹ ਬੈਟਰ ਦੇਣਗੇ। ਅਸੀਂ ਆਪਣੇ ਸਾਰੇ ਕਾਗਜ਼ ਦੇ ਦਿੱਤੇ, ਅਸੀਂ ਤੁਹਾਨੂੰ ਜਿਹੜੀ ਜਿਹੜੀ ਫੋਟੋ ਕਾਪੀ ਚਾਹੀਦੀ ਅਸੀਂ ਦੇਵਾਂਗੇ, ਅਸੀਂ ਕੋਰਟ 'ਚ ਵੀ ਲਾਏ ਹੈਗੇ ਆ, ਸਭ ਕੁਝ ਕੀਤਾ ਆ। ਅਸੀਂ ਇੱਕ ਜਿਹੜਾ ਸੋਸ਼ਲ ਵਰਕਰ ਹੁੰਦਾ ਸਾਂਝਾ, ਇੱਥੇ ਅਕਾਲੀਆਂ ਨੇ ਵੀ ਆਉਣਾ, ਕਾਂਗਰਸ ਨੇ ਵੀ, ਆਮ ਪਾਰਟੀ ਨੇ ਵੀ ਆਉਣਾ। ਇਹ ਉਹ ਪੁਲਿਸ ਪ੍ਰਸ਼ਾਸਨ ਜ਼ਿਆਦਾ ਦੱਸ ਸਕਦੇ ਵੀ ਉਹਨਾਂ ਨੂੰ ਕੌਣ ਪੋਲੀਟੀਕਲ ਪ੍ਰੈਸ਼ਰ ਪਾ ਰਿਹਾ, ਉਹਦੇ ਬਾਰੇ ਅਸੀਂ ਕਮੈਂਟਸ ਨਹੀਂ ਕਰਾਂਗੇ, ਕਿਉਂਕਿ ਅਸੀਂ ਸੋਸ਼ਲ ਵਰਕਰ ਹਾਂ, ਸੋਸ਼ਲ ਵਰਕਰ ਦਾ ਕੰਮ ਹੁੰਦਾ ਸੇਵਾ ਕਰਨਾ, ਅਸੀਂ ਕਿਸੇ ਕੰਮ 'ਚ ਨਹੀਂ ਆਉਣਾ ਚਾਹੁੰਦੇ। ਅੱਜ 2 ਮਹੀਨੇ ਹੋਣ ਤੋਂ ਬਾਅਦ ਅਸੀਂ ਅੱਜ ਪ੍ਰੈਸ ਕਾਨਫਰੰਸ ਤਾਂ ਹੀ ਕਰ ਰਹੇ ਹਾਂ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਸਾਰੀਆਂ, ਮੈਂ 80 ਫੋਟੋਆਂ ਲਾਈਆਂ ਸਨ, ਨਾਲ ਇੱਕ ਪੈਨ ਡਰਾਈਵ ਵੀ ਦਿੱਤੀ ਸੀ ਸਾਰੇ ਕੰਮ ਦੀ, ਉਸ ਤੋਂ ਬਾਅਦ ਵੀ ਸਾਰਾ ਕੁਝ ਕੀਤਾ। ਪਰ ਉਸ ਤੋਂ ਬਾਅਦ ਮਾਲ ਮਹਿਕਮੇ ਨੂੰ ਵੀ ਸਾਰਾ ਕੁਝ ਅਸੀਂ ਦਿੱਤਾ, ਅਸੀਂ ਓਰੀਜਨਲ ਨਕਲਾਂ ਕਢਾ ਕੇ ਸਾਰਾ ਕੁਝ ਦਿੱਤਾ, ਤੇ ਰਿਪੋਰਟ ਵੀ ਤਿਆਰ ਪਈ ਹੈ, ਪਰ ਕੋਈ ਸਾਈਨ ਨਹੀਂ ਕਰ ਰਿਹਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੀ ਬਿਲਕੁਲ ਫੇਅਰ ਜਾਂਚ ਕਰਕੇ, ਜਾਂਚ ਹੋ ਵੀ ਚੁੱਕੀ ਹੋਈ, ਇਹਨੂੰ ਇਹਦੇ 'ਤੇ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ 'ਤੇ ਜੋ ਇਹਨਾਂ ਨੇ ਸਾਡੇ ਅੰਦਰ ਆਏ ਆ ਉਹਦਾ ਮੁਕੱਦਮਾ ਜੋ ਬਣਦਾ, ਜਾਂ ਜਿਹੜਾ ਇਹਨਾਂ 'ਤੇ ਆਰਮਸ ਐਕਟ ਲੱਗਦਾ ਉਹ ਕਰੋ, ਅਤੇ ਉਸ ਤੋਂ ਇਲਾਵਾ 420 ਦਾ ਵੀ ਮੁਕੱਦਮਾ ਇਹਨਾਂ 'ਤੇ ਬਣਦਾ, ਕਿਉਂਕਿ ਇਹਨਾਂ ਨੇ ਸਾਰੇ ਕਾਗਜ਼ ਚੇਂਜ ਕੀਤੇ ਹੈਗੇ ਆ। ਇਲਾਕੇ ਦੇ MLA ਰਮਨਜੀਤ ਸਿੰਘ ਸਿੱਕੀ ਨੂੰ ਇਹੋ ਕਹਿਣਾ ਚਾਹੁੰਦਾ ਕਿ ਜੀ ਤੁਸੀਂ ਸਾਨੂੰ ਇਨਸਾਫ ਦਿਓ, ਸਾਡੇ ਤੁਸੀਂ ਮੇਰੇ ਪੁਰਾਣੇ ਮਿੱਤਰ ਵੀ ਹੋ, ਪੁਰਾਣੇ ਸਾਥੀ ਵੀ ਹੋ, ਅਤੇ ਇਹਦਾ ਤੁਹਾਡਾ ਪੂਰਾ ਸਹਿਯੋਗ ਸਾਨੂੰ ਚਾਹੀਦਾ ਇਸ ਕੰਮ ਦੇ ਵਿੱਚ। ਡਾਕਟਰ ਸਾਹਿਬ ਦੇ ਅੱਗੇ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਪੁਰਾਣੇ ਸੱਜਣ ਹਾਂ, ਸਾਡੀ ਮਿਹਨਤ ਕਰੋ, ਦੋਵੇਂ ਹਰ ਪਾਰਟੀ ਦੇ, ਆਮ ਆਦਮੀ ਪਾਰਟੀ, ਅਕਾਲੀ ਦਲ ਨੂੰ ਕਹਿੰਦੇ ਹਾਂ ਕਿ ਇਨਸਾਫ ਦੇ ਨਾਲ ਆ ਕੇ ਖੜ੍ਹੇ ਹੋ।